सारे मेरे दोस्त बहुत सलाम वालेकुम, मेरे घर में सारे ठीक हो गए, मैं सारे खुश रखे। आज मैं शुरू करते हैं, आज सारी मम्मी छुट्टी में चले शहर काम चले रहे अच्छा जी, बोतल थोड़ी रह गई उसे मुने वाली। तो मैं ना भाई फिलहाल कॉल की, मैं क्या आ जाओ कि सानू उतो छुट्टी लैते तो असं घर खाने वाले बनी है, तो बाकी आस वास्ते खाने वास्ते चीज़ें लैनिया वो बाद लै लेंगे। तो मोइस बेटा मैं जिद कर दिया पापा जी, मैं ना दुकान पर लै जाओ टाइम ना मैं कोई चीज़ लैके ना खा रहा। तो वो थोड़ा मामू अहमद आता ना, तो वो चल जाओ ना मोटरसाइकिल पर, तो मैं पैसे दे दूँगा चीज़ लै लो ठीक है। तुम भी तुम्हें भी दे दूंगा, मेरे को बजे पैसे है ना, मैं बारह पाँच चीज़ लै लाँगा ठीक है ना। कि लैनी दस मेरे की अच्छा पैसे खुले करा के देना, चीज़ नहीं लैनी मेरे को। तो तुम तुम मैं चीज़ लैके दूंगा, नहीं तो तुम बबल लै लैनी है ठीक है ना। हाँ जी, कितने चलना मेरे पुत्र? घर चलने हैं, छुट्टी तो लै लीए बाद जाने। हाँ जी ना बेटा, जाने थोड़ी देर मामू ना लाने तेरे बाद जाने। चलो कमरे च रखियो मेरे बेटा, चल जाओ। लेट लेट के आसी में लगा थक गई है ना, हम आ कंबल का ढोल लाया केस जी उन्होंने सही उतार गया बोतल, बस खत्म है होर तो नहीं लगनिया सही है भाई। फिलहाल तो कहते मैं आ जाऊँगा तकरीबन नौ साढ़े नौ, तकरीबन टाइम तो उत्ते हो गया, अज तक नहीं आया, साढ़े दस तक टाइम, साढ़े दस हो गए पता नहीं कहते काम गया होना, नहीं तो आप जाना चाहिए कि हम तबीयत में फर्क हैगा। सही है भाई, फिलहाल मैं आप कॉल कर लिया, कहता सी मैं आ रहा देखो हूँ। छुट्टी सानू मिल गई, हम अस जा रहे हैं घर, मामी ने आके कपड़े बदल दिते, तो बहुता दवाई रख दो समझ नहीं है चाचू को, दवाई रख दो समझ नहीं किस तरह देनी थोड़ी मम्मी फिर रख दो। हैं नहीं नहीं चल जाना बस, देर कोई नहीं फिर हूँ भाई बुला बुला ला मैं दवाई समझा दे किस तरह देनी। अच्छा छोटी सन मिल गई, तो हम जा रहे हैं आसिया में गरीब घर के आ तो बाद समान पिया उस कमरे में बाद लैके जाना, मामी कहती मैं आके लै जो ये ना मैं इतने भुली जावा, तो मैं ना पता पता नहीं लगता। असि मैं गड्डी बिठा दिता, बच्चों को चीज़ लग दी, एक बार मैं समान इतना रख देव आसी बोतल लैके आवा पीने वास्ते। चलो बैठो मैं ना मामी नहीं आवा एकदम, चल बैठ बैठो मामी बोरा मामी कोई पता नहीं लगता लगा पाता। चलो आ केस मैं चक ला, कोई आ समान हो गया पक्का बंद कर दी है सही है, बाकी सारा है ही अपने को। चली जाना आप चलो आ जाओ केस, चलो तुम पकड़ लो, चलो मैं लाइटा बंद कर दिना। चलो पीलो पीलो मैं बोतल देख आनी आवाज बेटा, पीलो पीलो जल्दी
ਗੱਡੀ 'ਚ ਅਸੀਂ ਬੈਠ ਗਏ ਅਤੇ ਹੁਣ ਅਸੀਂ ਜਾ ਰਹੇ ਹਾਂ। ਪਹਿਲਾਂ ਜਾਵਾਂਗੇ ਅਸੀਂ ਮਾਮੀ ਹੁਣਾਂ ਦੇ ਘਰ ਅਤੇ ਉੱਥੇ ਜਾ ਕੇ ਸਲਾਹ ਮਸ਼ਵਰਾ ਕਰਦੇ ਹਾਂ। ਮਾਮੀ ਕਹਿੰਦੀ ਆ ਅਸੀਂ ਉਹਨੂੰ ਅਸੀਂ ਇੱਥੇ ਰੱਖਣਾ ਅਤੇ ਫਿਰ ਮੈਂ ਦੇਖਣਾ ਕਿਉਂਕਿ ਸਾਡੇ ਟਰਾਂਸਫਾਰਮ ਸੜ ਗਿਆ ਇਹ ਮਸਲਾ ਕਿਉਂਕਿ ਸਾਡੇ ਬਿਜਲੀ ਕੋਈ ਨਹੀਂ ਗਈ ਉੱਥੇ ਅਤੇ ਹੁਣ ਉੱਥੇ ਜਾ ਕੇ ਲਾਉਂਦੇ ਹਿਸਾਬ ਕਿਤਾਬ। ਪਹਿਲਾਂ ਮੈਂ ਅਗਲੀ ਸੀਟ 'ਤੇ ਬੈਠਾ ਸੀ ਅਤੇ ਨਾ ਸੜਕ ਖਰਾਬ ਆ, ਰੋਡ 'ਤੇ ਨਾ ਜੰਪ ਲੱਗਦੇ ਸੀ ਅਤੇ ਆਸੀ ਅਸੀਂ ਦਰਦ ਹੋ ਰਹੀ ਸੀ ਅਤੇ ਫਿਰ ਮੈਂ ਪਿਛਲੀ ਸੀਟ 'ਤੇ ਆ ਗਿਆ, ਆਸੀ ਨੂੰ ਪਕੜ ਕਰਕੇ ਆ। ਮੋਹਿਤ ਕਿੱਦਾਂ ਮਜ਼ੇਦਾ ਕਰ ਰਹੇ ਉਹ ਤਾਂ ਲੇਜ਼ ਚੱਕੇ ਸੀ ਤੁਸੀਂ, ਇੱਕ ਉਹ ਲਾਲ ਜਿਹੇ ਸੀਗੇ ਉਹ 'ਚ ਨਹੀਂ ਹੈਗੇ ਤੁਹਾਡੇ ਕੋਲ ਰੱਖਿਆ ਸੀ ਉੱਥੇ? ਸਹੀ ਹੈ, ਚੱਲ ਖਾ ਲਾ ਮੇਰੀ ਰਾਣੀ, ਠੀਕ ਹੈ ਨਾ, ਚੱਲ ਖਾ ਲਓ ਮੇਰਾ ਪੁੱਤ। ਹੁਣ ਰੋਟੀ ਨਹੀਂ ਖਾਣੀ, ਅੱਗੇ ਭੁੱਖ ਲੱਗੀ ਸੀ, ਕਹਿੰਦਾ ਸੀ ਹੋਟਲ 'ਤੇ ਰੋਟੀ ਖਾਣੀ ਖਾਣੀ ਤਾਂ ਮੈਂ ਆਪਣੇ ਪੁੱਤ ਨੂੰ ਖਿਲਾ ਲੈਂਦਾ। ਘਰ ਚਾ ਖਾਵਾਂਗੇ ਆਂਟੀ, ਤੁਹਾਡੀ ਪਕਾਉਂਦੀ ਪਈ। ਹੋਟਲ ਤਾਂ ਨਹੀਂ ਖਾਣੀ ਹੁਣ? ਚਲੋ ਠੀਕ ਆ, ਮੈਂ ਤਾਂ ਕਿਹਾ ਸੀ ਮੈਂ ਨਾ ਤੁਹਾਡੀ ਮੰਮਾ ਨੂੰ ਛੁੱਟੀ ਮਿਲ ਜਾਣੀ, ਉਸ ਤੋਂ ਬਾਅਦ ਮੈਂ ਆਪਣੇ ਪੁੱਤ ਨੂੰ ਨਾ ਹੋਟਲ 'ਤੇ ਲੈ ਜਾਊਂਗਾ। ਚਲੋ ਸਹੀ ਹੋ ਗਿਆ। ਆਸੀ ਨੂੰ ਅਸੀਂ ਲੈ ਕੇ ਮਾਮੂ ਹੁਣਾਂ ਦੇ ਘਰ ਆ ਰਹੇ ਹਾਂ ਅਤੇ ਹਮਰਾ ਬੇਟੀ ਆਪਣੀ ਮੰਮਾ ਨੂੰ ਦਬਾ ਰਹੀ ਆ। ਆਸੀ ਕਿੱਦਾਂ ਕੋਈ ਚੀਜ਼ ਖਾਣੀ ਹੁਣ? ਜੂਸ ਵਗੈਰਾ ਕੋਈ ਬੋਤਲ ਪੀਣੀ? ਹੋਰ ਕੋਈ ਚੀਜ਼? ਆਈਸਕ੍ਰੀਮ ਲਿਆ ਵਾ? ਘਰ ਪਈ ਕੌਣ ਖਾਂਦਾ ਹੁੰਦਾ? ਸਾਰੇ ਖਾਂਦੇ ਰਲ ਮਿਲ ਕੇ? ਹਾਂ ਹਾਂ, ਚਲੋ ਸਹੀ, ਜੇ ਜਿਹੜੀ ਚੀਜ਼ ਖਾਣੀ ਨਾ ਦੱਸੋ ਫਿਰ ਮੈਂ ਲਿਆਵਾਂ, ਠੀਕ ਹੈ ਨਾ। ਹੁਣ ਕੀ ਸਲਾਹ, ਇੱਥੇ ਰਹਿਣਾ ਜਾਣਾ ਜਾਣਾ ਆਪਣੇ ਘਰ? ਦੇਖ ਲਓ ਜਿਸ ਤਰ੍ਹਾਂ, ਜਾਮ ਤਾਂ ਕਾਫੀ, ਰਸਤਾ ਖਰਾਬ, ਦੇਖ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਸ ਤਰ੍ਹਾਂ ਕਰ ਲੈਂਦੇ। ਬੁਖਾਰ ਉਤਰ ਗਿਆ ਹੁਣ ਹੈਗਾ ਜੀ? ਵੈਸੇ ਤੁਹਾਡੇ ਨਾ ਉਹ ਜਿਹੜੀ ਉਹਨੇ ਦਵਾਈ ਦਿੱਤੀ ਨਾ ਉਹਦੀ ਵਜ੍ਹਾ ਨਾਲ ਵੈਸੇ ਇੰਨਾ ਬੁਖਾਰ ਕੋਈ ਨਹੀਂ ਗਾ, ਅੱਗੇ ਸੀਗਾ ਤੇਜ਼, ਹੁਣ ਉਤਰ ਗਿਆ। ਚਲੋ ਚਾਰ ਦਿਨ ਹੁਣ ਹਮਨਾ ਬੇਟੀ ਆਪਣੀ ਮੰਮਾ ਦੀ ਖਿਦਮਤ ਕਰੂਗੀ, ਇਸ ਤਰ੍ਹਾਂ ਹੀ ਹੈ ਨਾ? ਕਰ ਲੂਗਾ ਮੇਰੇ ਪੁੱਤ? ਸਹੀ, ਸਕੂਲ ਗਿਆ ਸੀ ਅੱਜ? ਕਿੱਦਾਂ ਸਬਕ ਵੀ ਆਉਂਦਾ ਜਾਂ ਐਵੇਂ ਢਿੱਲ ਜਾ ਕੇ? ਅੰਮਾ ਮੇਰੇ ਪੁੱਤ ਤਾਂ ਆਉਂਦਾ ਮੇਰੇ ਪੁੱਤ ਨੂੰ? ਵਾਹਵਾ ਪੜ੍ਹਿਆ ਕਰ ਮੇਰੇ ਪੁੱਤ, ਠੀਕ ਹੈ ਨਾ। ਖੇਲਣੇ ਵਾਲੇ ਪਾਸੇ ਤਵੱਜੋ ਤਾਂ ਨਹੀਂ ਰੱਖਦੀ ਆਦੀ? ਛੱਡ ਦਿੱਤਾ? ਹਾਂ ਅੱਛੀ ਬੇਟੀ ਆ, ਪੜ੍ਹਿਆ ਕਰ ਮੇਰੇ ਪੁੱਤ ਆਪਣਾ, ਠੀਕ ਹੈ ਨਾ, ਸਹੀ ਹੈ ਨਾ। ਅੱਛਾ ਉਹਨੂੰ ਦੇਖਣ ਡਿਆ ਮੇਰਾ ਬੇਟਾ? ਚਾ ਗੱਲਾਂ ਕਰਾਓ, ਇਹਨੂੰ ਆਉਂਦੀਆਂ ਕਰਾਉਣੀਆਂ? ਕਰਾ ਕੇ ਦਿਖਾ ਦਿਓ ਵੀ। ਇਹਦੇ ਨਾਮ ਕੀ ਆ? ਸਾਮਾ। ਹਾਂ ਹਾਂ ਸਹੀ ਆ, ਚੱਲ ਕਰਾ ਨਾ ਗੱਲਾਂ ਫਿਰ ਮੇਰੇ ਬਹੁਤ, ਦੇਖਦੇ ਹਾਂ ਬੇਟੀ ਕਿਸ ਤਰ੍ਹਾਂ ਗੱਲ ਕਰਾਉਂਦੀ। ਕਰਾਓ ਕਹਿੰਦਾ ਮੈਂ ਮਾਮੂ ਕੋਲ ਜਾਣਾ, ਇਹਦਾ ਕੋਲ ਨਹੀਂ ਜਾਣਾ। ਦੇਖਿਆ ਹੱਥ ਮਾਰਦਾ ਨਾ ਉਹ ਇਸ ਤਰ੍ਹਾਂ, ਉਹ ਕਹਿੰਦਾ ਮੈਂ ਮਾਮੂ ਕੋਲ ਜਾਣਾ। ਮਾਰਦਾ? ਅੱਛਾ ਚੱਲ ਖਿਲਾ ਲਵੇ ਇਹਨੂੰ, ਠੀਕ ਹੈ ਨਾ, ਮੈਂ ਨਾ ਲਵਾਂ ਬੇਟਾ। ਕੀ ਕਰਨਾ ਮੇਰੇ ਬੇਟੇ ਨੇ? ਲਿਖਣਾ ਅੱਗੇ ਨਾਨੇ ਦੀ ਫਰਿੱਜ 'ਚ ਲਿਖਣ ਲੱਗਾ ਸੀ। ਪਾਪਾ ਜੀ ਮੰਮਾ ਕਿੰਨੇ ਦਿਨਾਂ ਠੀਕ ਹੋ ਜਾਣਗੇ? ਮੰਮਾ ਕੋਲ ਤੁਹਾਡੀ ਜਲਦੀ ਠੀਕ ਹੋ ਜਾਣੀ, ਤਕਰੀਬਨ ਨਾ 8 ਦਿਨ ਤਾਂ ਲੱਗ ਹੀ ਜਾਣੇ ਆ, ਤੇ ਜਲਦੀ ਠੀਕ ਹੋ ਜਾਊਗੀ। ਬਰਗਰ ਤੁਹਾਨੂੰ ਸਹੀ ਵੀ ਨੀ ਗੇ, ਤੇ ਕੁਲਫੀ ਖਾਣੀ? ਚਲੋ ਠੀਕ ਮੈਂ ਰੱਖਦਾ।